15-20 साल बाद कहते इलेक्शन हो रहे हैं, यह जी कि लोड पैगी कि इलेक्शन कराने पैगे। 20 ईयर्स तो डेमोक्रेटिक प्रोसैस में टोटल डिनाई किया गया है। 15 साल तो ही 20 साल तो बल्कि इलेक्शन के इतने कोई आया नहीं साढ़े मुकाब प्रोसैस इज ऑन, तुम तैयार हो। असी ऐसा क्लब बनाना चाहते हैं कि फैमिली लेडीज बच्चे आन, अगली जनरेशन जी भी आती है उन्होंने अच्छा लगे क्लब में आके सारे नू बहुत बेहतरीन ढंग ना न्यू कंस्ट्रक्शन करके बनाए। असी पूरी कोशिश करांगे कि असी क्लब नू डिवेलप कर सकी। शायद अपने ब्रदर ही इतने काफ़ी सालों तो मैस सैकटरी है तो सो हूँ तुम उन्होंने ही चैलेंज कर रहे हो, तुम अपने घर से ही सैटिस्फाइड नहीं हो भी जब असं चाहते हैं भी 20 साल बाद इलेक्शन हुए हैं तो ये फेयर होने चाहिए। मैं तो लगता है कि ये साढ़े परिवार के वड्डे मैंबर है, साढ़े सीनियर मैंबर, इन्होंने वैसा मौका देना चाहिए। जनहितैषी देख रहे दर्शकों का स्वागत है जन जन की बात जनहितैषी के साथ। दोस्तों मैं संदीप शर्मा एक बार फिर थोड़े रूबरू हो रहे हैं, जिदा कि तुहानू दस्सिया कि इस टाइम लुधियाना शहर के चुनावी माहौल बड़ा गहमा गहमी हैगा, तो वह मेन जिहड़ा चुनावी माहौल का गहमा गहमी का होने का मकसद हैगा लुधियाना क्लब। जी हाँ, लुधियाना क्लब जिहड़ा कि इत्थे दा सब तो पुराना क्लब हैगा, उत्थे इस टाइम इलेक्शन हो रहे हैं, 15-20 साल बाद किया जा रहा है कि इलेक्शन हो रहे हैं, और जिहड़ा कि मेन दो टीम बनिया हुई हैं, टीम एक केवल छावड़ा तो एक टीम जी हैगी है ब्रिजमोहन गुप्ता जी हैगे है, तो नाल डॉक्टर वधवा है, तो डॉक्टर वधवा उन्होंने असी इंट्रोड्यूस करा रहे हैं थोड़े नाल। तो ये टीम हैगी है, ये पहली बारी कंटेस्टेंट करन लगी है केवल छावड़ा जी उन्होंने अगेंस्ट। सो गलबात करते हैं, पूछते हैं कि ये की एजेंडा लैके आए हैं, आफ्टरऑल की लोड पैगी कि इस फैमिली क्लब के असी इलेक्शन करा रहे हैं। नमस्कार सर। हाँ जी संदीप जी। सर ये तुम इलेक्शन करा रहे हो, 15-20 साल बाद कहते इलेक्शन हो रहे हैं, यह जी कि लोड पैगी कि इलेक्शन कराने पैगे। संदीप जी सब तो वड्डा रीज़न ये है कि आप लोग डेमोक्रेसी रह रहे हैं, पिछले 20 साल तो क्लब के इलेक्शन नहीं हुए, शायद कोई क्लब नहीं होएगा ऐसा लुधियाने का कि इंडिया का जिस इलेक्शन ना होंगे हूँ। पिछले 20 ईयर्स तो डेमोक्रेटिक प्रोसैस में टोटल डिनाई किया गया है, और एक तरह का मतलब किसी भी मैंबर नूं इनवॉल्व नहीं किया गया। इस अगे सानू लग्या कि थोड़ा जिहा एक क्लब की डिवेलपमेंट के लिए सानू ये इलेक्शन कराने चाहिए है, असी किसी के भी अगेंस्ट नहीं हाँ, साडा परपज़ है क्लब नूं इंप्रूव करना। सर मैं तुहाड़ी गल दे विच्चों एक आंसर आया, तुसी कह रहे हो इलेक्शन नहीं कराया गया, जबकि जिहड़े कंपीटीटर हैगे जिहड़े ऑलरेडी इन्नी देर दे चला रहे क्लब, उन्होंने कहा कि 15-20 साल तो कोई अगे ही नहीं आया इलेक्शन लड़न लई। सो जे अगे ही नहीं आया तो फिर इलेक्शन होंदे कितां? देखो ऐसा हुंदा है कि तुसी इस गल नूं समझदे हो, मोस्ट ऑफ द पीपल जिहड़े हुंदे है लोग जिहड़े फॉलो करदे है लेकिन नहीं करदे, मतलब अगे नहीं आंदे। जे हुण असीं अगे आए हैं इन्ने साल बाद, असीं अगे क्यों आए हैं तुहानू वी दसांगा मैं, ठीक है जी, असीं अगे क्यों आए हैं तुहानू वी सारा दसांगा मैं। जे हुण अगे आए हैं तो एक चेंज ले आए हैं, क्योंकि देखो चेंज इज द लॉ ऑफ नेचर, चेंज नाल हमेशा नवे आइडियाज़ आते हैं, डिवेलपमेंट्स होंगे हैं, जे आपां कोई चीज़ चेंज नहीं करांगे डिवेलपमेंट नहीं होएगी। कोई एक थॉट प्रोसैस चलता, मैं नहीं कहना गलत होंगे, लेकिन एक थॉट प्रोसैस तो बाद दूसरे थॉट प्रोसैस आपां तां आवांगे जो आप दूसरे बंदे इनवॉल्व होवांगे। और तुहाडा जिहड़ा क्वेश्चन सीगा कि 20 ईयर्स तो बाद इलेक्शन नूं क्यों है, उहदा बड़ा संदीप जी बड़ा वड्डा रीज़न है कि क्लब की डिवेलपमेंट जिहड़ी है वह काफ़ी सालों विचों बिल्कुल भी सैटिस्फैक्टरी नहीं है। मैं तुहानूं बड़ा छोटे छोटे चीज़ां दसदा, साढ़े तो बाद जिहड़े क्लब आए, सपोज लोधी क्लब है, सतवी क्लब है, वो कितने ज़्यादा डिवेलप हो गए है जी। उत्थे अज तुसीं मैंबरशिप लैनी होवे ना तां यू हैव टू स्ट्रगल, और तुहानूं पैसे भी खर्चने पैंदे है, यू हैव टू अप्रोच समबडी, और एक प्रेस्टीजियस गिना जांदा है। और असी लुधियाना क्लब वाले किन्ने अनलक्की हैं कि साढ़े लोग मैंबरशिप छड्डन नूं तैयार हैगे जी। अच्छा जी, तुहानूं बड़ी अच्छी गल दसदा मैं, हुण जे सपोज 550 दे करीब मैंबर आ मेक अप्रोक्सीमेटली, जिन्हां दे डिपॉजिट मेखा कराए है दे मस्ट बी अराउंड अबाउट 730 दे करीब होने है मेखा अंदाज़ा जी। और तुम देख लो कि बड़े बंदे ऐसे है जो तुम कभी लोगों को पुछोगे ना, कहूगा जी मैंने तो क्लब गए 2 साल हो गए कि मैंने 4 साल हो गए जी, क्योंकि यहाँ मतलब है कि लोग क्लब को छड्डन को तैयार है। और जिहड़े बंदे छड़ के भी गए है कि उन्होंने पूछा गया कि तुहानू की कंप्लेंट्स है जी, क्योंकि जे कोई साढ़े घर का देखो क्लब एक परिवार है, असी किसी के अगेंस्ट नहीं, कोई दूजा ग्रुप नहीं है, वो भी साढ़े फैमिली के ही है बंदे, ठीक है ना जी, सानू कोई कंप्लेन नहीं किसी नाल। असी तो बेसिकली सोचते हूँ, मान लो घर का बंदा कोई छड़ के जाता है, असीं उन्हें पुछते हैं यार तैनूं की तकलीफ सी,
ਮਤਲਬ ਵਾਈ ਯੂ ਹੈਵ ਲੈਫਟ? ਸੋ ਤੁਹਾਨੂੰ ਪੁੱਛਿਆ ਨਹੀਂ ਗਿਆ, ਤੁਸੀਂ ਕੋਈ ਆਪਣਾ ਤੁਹਾਡਾ ਛੱਡ ਕੇ ਗਿਆ ਜਿਹਨੂੰ ਪੁੱਛਿਆ ਨਹੀਂ ਗਿਆ, ਤਾਂ ਕਰਕੇ ਤੁਸੀਂ ਇਲੈਕਸ਼ਨ 'ਚ ਖੜਾ ਤੇ? ਨਹੀਂ, ਇਹ ਕੋਈ ਇੱਕ ਬੰਦੇ ਦੀ ਇੰਡੀਵਿਜੁਅਲਿਟੀ ਨਹੀਂ ਹੈ, ਦਿਸ ਇਜ਼ ਕਾਮਨ। ਓਕੇ, ਤੁਸੀਂ ਕਿਸੇ ਨੂੰ ਵੀ ਲੁਧਿਆਣਾ ਕਲੱਬ ਦੇ ਮੈਂਬਰ ਨੂੰ ਪੁੱਛੋਗੇ ਨਾ ਬੜੀ ਵਾਰ, ਜਿਹੜੇ ਬੰਦੇ ਨਹੀਂ ਪਾਰਟੀਸਪੇਟ ਕਰਕੇ, ਉਹ ਪਤਾ ਕਹੇਗਾ ਉਹ ਯਾਰ ਉੱਥੇ ਤਾਂ ਬੜਾ ਬੁਰਾ ਹਾਲ ਹੈ ਯਾਰ। ਫਿਰ ਤੁਸੀਂ ਉਹਨੂੰ ਪੁੱਛੋਗੇ ਚੀਜ਼ਾਂ, ਉਹ ਤੁਹਾਨੂੰ ਪੁਆਇੰਟ ਆਊਟ ਕਰੇਗਾ, ਉਹ ਤੁਹਾਨੂੰ ਕਹੇਗਾ ਉੱਥੇ ਜਾਂਦੇ ਆ ਜੀ, ਪਹਿਲੀ ਗੱਲ ਤਾਂ ਕੋਈ ਡਿਸਿਪਲਿਨ ਨਹੀਂ ਹੈ ਜੀ, ਫਿਰ ਤੁਹਾਡਾ ਡਾਇਨਿੰਗ ਹਾਲ ਹੈ ਉੱਥੇ ਪ੍ਰੋਪਰ ਕਰੋਕਰੀ ਨਹੀਂ ਹੈ ਜੀ, ਤੁਹਾਨੂੰ ਪ੍ਰੋਪਰ ਸਰਵਿਸ ਨਹੀਂ ਮਿਲਦੀ ਜੀ, ਤੁਸੀਂ ਲੌਂਚ ਘੁੰਮਦੇ ਹੋ, ਲੌਂਚ ਕੈਟਸ ਘੁੰਮ ਰਹੀਆਂ ਜੀ। ਫਿਰ ਉਸ ਤੋਂ ਬਾਅਦ ਜਿਹੜੀ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ ਕਲੱਬ ਦੇ ਵਿੱਚ, ਕਿ ਸਾਡੀ ਇਮੇਜ ਖਰਾਬ ਹੋ ਗਈ, ਲੋਕ ਇਹੀ ਸਮਝਦੇ ਲੁਧਿਆਣਾ ਕਲੱਬ ਜਾਣਾ ਕਾਰਡਸ ਖੇਲਣੀ ਹੈ ਜਾਂ ਡਰਿੰਕ ਕਰਨਾ। ਨਹੀਂ ਦੇਖੋ ਸੰਦੀਪ ਜੀ, ਜਿਹੜਾ ਇੱਕ ਕਲੱਬ ਹੁੰਦਾ ਨਾ, ਬੇਸਿਕਲੀ ਇਟ ਇਜ਼ ਏ ਸੋਸ਼ਲ ਆਰਗੇਨਾਈਜੇਸ਼ਨ। ਸਾਨੂੰ ਡਿਫਰੈਂਟ, ਸਾਡੀ ਮੇਰੀ ਸੋਚ ਇਹ ਹੈ, ਸਾਡੀ ਸਾਰੀ ਟੀਮ ਦੀ ਸੋਚ ਇਹ ਹੈ, ਸਾਨੂੰ ਡਿਫਰੈਂਟ ਸੈਮੀਨਾਰ ਕਰਨੇ ਚਾਹੀਦੇ ਹੈ, ਐਜੂਕੇਟਿਵ ਕਰਨੇ ਚਾਹੀਦੇ ਹੈ, ਕਿ ਸਾਡੇ ਜਿਹੜੇ ਕਲੱਬ ਮੈਂਬਰ ਸਾਡੇ ਨਾਲ ਜੁੜੇ ਹੋਏ ਹੈ ਉਹਨਾਂ ਨੂੰ ਵੀ ਅਸੀਂ ਮਤਲਬ ਅੱਛੀ ਚੀਜ਼ਾਂ ਨੂੰ ਐਕਸਪੋਜ਼ ਕਰੀਏ। ਖਾਲੀ ਕਲੱਬ ਇਜ਼ ਨੋਟ ਫੋਰ ਦਾ ਪਰਪਸ ਕਿ ਆਪਾਂ ਆਏ ਖਾਏ ਪੀਏ ਘਰ ਚਲੇ ਗਏ, ਨਹੀਂ ਨਹੀਂ, ਦਿਸ ਇਜ਼ ਨੋਟ ਦਾ ਪਰਪਸ ਦਾ ਕਲੱਬ। ਮੈਂ ਤਾਂ ਰਾਦਰ ਹਰ ਕਲੱਬ ਨੂੰ ਕਹੂੰਗਾ ਕਿ ਸਾਨੂੰ ਐਜੂਕੇਟਿਵ ਚੀਜ਼ਾਂ ਕਰਨੀਆਂ ਚਾਹੀਦੀਆਂ, ਸਾਨੂੰ ਅੱਛੇ ਅੱਛੇ ਸੈਮੀਨਾਰ ਕਰਨੇ ਚਾਹੀਦੇ ਆ, ਤਾਂ ਕਿ ਸੋਸਾਇਟੀ ਵੀ ਡਿਵੈਲਪਮੈਂਟ ਹੋਵੇ। ਅੱਛਾ ਸਰ, ਇੱਕ ਤੁਸੀਂ ਇਲੈਕਸ਼ਨ ਕਰਵਾ ਰਹੇ ਹੋ, ਬੜੀ ਅੱਛੀ ਗੱਲ ਹੈ, ਤੁਸੀਂ ਲੋਕੀ ਤੁਸੀਂ ਅੱਛੀ ਗੱਲ ਕੀਤੀ ਕਿ ਇਲੈਕਸ਼ਨ ਇਜ਼ ਫੋਰ ਚੇਂਜ, ਸੋ ਇਟਸ ਗੁੱਡ ਫੋਰ ਡਿਵੈਲਪਮੈਂਟ ਆਲਸੋ। ਸੋ ਵਨ ਥਿੰਗ ਇਜ਼ ਕਿ ਉਹਨਾਂ ਨੇ ਇੱਕ ਬੜਾ ਆਰੋਪ ਲਗਾਇਆ ਕਿ ਤੁਸੀਂ ਇਲੈਕਸ਼ਨ ਲਈ ਤਾਂ ਖੜ੍ਹੇ ਹੋ ਗਏ ਹੋ, ਪਰ ਤੁਹਾਡੇ ਕੋਲ ਤਾਂ ਟੋਟਲ 16 ਮੈਂਬਰ ਵੀ ਨਹੀਂ ਖੜ੍ਹੇ ਹੋ ਪਾਏ, ਅਤੇ ਇਹਦੇ ਦੇ 'ਚ ਤੁਹਾਨੂੰ ਲੱਗਦਾ ਕਿ ਤੁਸੀਂ ਉਹਨਾਂ ਨੂੰ ਕੰਪੀਟ ਕਰ ਪਾਓਗੇ ਜਾਂ ਜਿੱਤ ਪਾਓਗੇ? ਦੇਖੋ, ਤੁਸੀਂ ਬੜਾ ਅੱਛਾ ਕੁਐਸਚਨ ਪੁੱਛਿਆ ਸੰਦੀਪ ਜੀ, ਬਹੁਤ ਅੱਛਾ ਕੁਐਸਚਨ ਪੁੱਛਿਆ ਜੀ। ਦੇਖੋ, ਬੜੀ ਇੱਕ ਸਾਡਾ ਫਨੀ ਜੀ ਚੀਜ਼ ਹੋਈ ਹੈ ਜੀ, ਜਦੋਂ ਵੀ ਇਲੈਕਸ਼ਨ ਅਨਾਊਂਸ ਕੀਤਾ ਜਾਂਦਾ ਹੈ ਪ੍ਰੋਪਰ ਟਾਈਮ ਫਰੇਮ ਫਿਕਸ ਕੀਤਾ ਜਾਂਦਾ ਜੀ, 2 ਤਰੀਕ ਦੀ ਈਵਨਿੰਗ ਇੱਕ ਮੈਸੇਜ ਫਲੋਟ ਕੀਤਾ ਗਿਆ SMS ਹੋਵੇ ਜੀ ਕਿ 6 ਤਰੀਕ ਤੱਕ ਨੋਮੀਨੇਸ਼ਨ ਹੈ ਜੀ, 13 ਤਰੀਕ ਦੀ ਇਲੈਕਸ਼ਨ ਹੈ ਜੀ। ਠੀਕ ਹੈ ਜੀ, ਔਰ ਸਾਨੂੰ ਵੀ ਰਿਐਲਿਟੀ ਵਿੱਚ ਅਸੀਂ ਕਈ ਵਾਰ SMS ਨਹੀਂ ਪੜ੍ਹਦੇ ਆਪਾਂ ਜੀ, ਸਾਨੂੰ ਨੈਕਸਟ ਡੇ ਜਾ ਕੇ ਕਿਸੇ ਨੇ ਦੱਸਿਆ ਜੀ ਲੁਧਿਆਣਾ ਕਲੱਬ ਦੇ ਇਲੈਕਸ਼ਨ ਹੈਗੇ ਜੀ, ਅਸੀਂ ਕਿਹਾ ਅੱਛਾ, ਕਹਿੰਦਾ SMS ਆਇਆ ਜੀ, SMS ਦੇਖੋ। ਔਰ ਮੈਂਬਰਸ ਨੂੰ ਜਿਹੜੀਆਂ ਲੈਟਰ ਮਿਲੀਆਂ ਨਾ ਜੀ, ਉਹ ਮਿਲੀਆਂ ਰਾਊਂਡ ਅਬਾਊਟ 7 ਤਰੀਕ ਨੂੰ ਜਾ ਕੇ ਜੀ। ਅੱਛਾ ਜੀ, 6-7 ਠੀਕ ਹੈ ਜੀ, 6 ਤਰੀਕ ਨੋਮੀਨੇਸ਼ਨ ਦੀ, 7 ਜਿਹੜੇ ਵਿਡੋਲ ਦੀ ਹੈ, ਉਹ 13 ਤਰੀਕ ਨੂੰ ਇਲੈਕਸ਼ਨ ਦਾ। ਤੁਸੀਂ ਸੋਚੋ ਕਿ ਇੰਨੇ ਸ਼ੋਰਟ ਟਾਈਮ ਦੇ ਵਿੱਚ, ਠੀਕ ਹੈ ਨਾ ਜੀ, ਇਲੈਕਸ਼ਨ ਨੂੰ ਜਿਹੜਾ ਉਹਦੀ ਪ੍ਰੈਪਰੇਸ਼ਨ ਕਰਨੀ, ਕੈਂਡੀਡੇਟਸ ਨੇ ਆਪਣਾ ਮਨ ਬਣਾਉਣਾ, ਔਰ ਅਸੀਂ ਕੈਂਡੀਡੇਟਸ ਨੂੰ ਪ੍ਰਿਪੇਅਰ ਕਰਨਾ, ਮਤਲਬ ਇਹ ਤਾਂ ਐਕਚੁਲੀ ਦੇਖੋ, ਮੈਂ ਆਈ ਵਾਂਟ ਬਲੇਮ ਐਨੀ ਬੜੀ, ਪਰ ਤੁਸੀਂ ਆਪ ਇਸ ਗੱਲ ਨੂੰ ਸਮਝ ਸਕਦੇ ਹੋ ਕਿ ਇੰਨੇ ਸ਼ੋਰਟ ਨੋਟਿਸ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਕੈਂਡੀਡੇਟ ਮੈਨੇਜ ਹੋਣਗੇ, ਕਿਉਂਕਿ 2 ਜਾਂ 3 ਦਿਨ ਦੇ ਵਿੱਚ ਤੁਸੀਂ ਨੋਮੀਨੇਸ਼ਨ ਫਾਈਲ ਕਰਨੀ ਹੈ, ਫਿਰ ਤੁਸੀਂ 4-5 ਦਿਨ 'ਚ ਇਲੈਕਸ਼ਨ ਦੇ ਪ੍ਰੋਸੈਸ ਦੀ ਤਿਆਰੀ ਕਰਨੀ ਹੈ। ਇਲੈਕਸ਼ਨ ਦਾ ਮਤਲਬ ਹੁੰਦਾ ਸੰਦੀਪ ਜੀ, ਇੱਕ ਨਾ ਵਿਦ ਦੀ ਓਪਨ ਮਾਈਂਡ ਆਪਾਂ ਪ੍ਰੋਪਰ ਟਾਈਮ ਦਿੰਦੇ ਹਾਂ। ਬਿਲਕੁਲ ਠੀਕ ਹੈ, ਤੁਸੀਂ ਕੋਈ ਵੀ ਇਲੈਕਸ਼ਨ ਦੇਖੋਗੇ ਸ਼ਾਇਦ ਤੁਸੀਂ ਇੰਨੇ ਸ਼ੋਰਟ ਟਾਈਮ ਇਲੈਕਸ਼ਨ ਘੱਟ ਹੀ ਦੇਖੇ ਹੋਣੇ ਆ, ਇਸ ਕਰਕੇ ਬੜਾ ਵੱਡਾ ਰੀਜ਼ਨ ਰਿਹਾ। ਉਹ ਤਾਂ ਸਰ ਕੋਵਿਡ ਕਰਕੇ ਵੀ ਥੋੜ੍ਹਾ ਜਿਹਾ ਇਸ ਵਾਰੀ ਪਿੱਛੇ ਅਸੀਂ ਦੇਖਿਆ ਸਤਲੁਜ ਕਲੱਬ ਦੇ ਵੀ ਇਲੈਕਸ਼ਨ ਇੱਦਾਂ ਹੀ ਹੋਏ ਹੈ। ਨਹੀਂ ਨਹੀਂ, ਉਹ ਤਰੀਕਾ ਮੈਂ ਤੁਹਾਡੀ ਬਿਲਕੁਲ ਗੱਲ ਸਮਝ ਗਿਆ, ਉਹਦੇ 'ਚ ਪਤਾ ਕੀ ਹੁੰਦਾ, ਆਪਾਂ ਇੱਕ ਲੈਟਰ ਮੈਂਬਰ ਨੂੰ ਪਹਿਲੇ ਪਾ ਦਿੰਦੇ ਕਿ ਪ੍ਰੋਸੈਸ ਇਜ਼ ਔਨ, ਤੁਸੀਂ ਤਿਆਰ ਹੋ, ਮੇਰੀ ਗੱਲ ਸਮਝੇ ਨਾ, ਫਿਰ ਚਾਹੇ ਤੁਸੀਂ 2 ਦਿਨ ਦੇ ਦਿਓ। ਬਿਲਕੁਲ ਠੀਕ ਹੈ, ਆਪਾਂ ਤਾਂ ਪਤਾ ਨਹੀਂ ਇਲੈਕਸ਼ਨ ਹੋਣੀ ਹੈ ਜੀ, ਆਪਾਂ ਕੋਈ ਸੌ ਕੇ ਉੱਠਦੇ ਹਾਂ, ਸਾਨੂੰ ਕੋਈ ਬੰਦਾ ਫੋਨ ਕਰਦਾ ਉਹ ਇਲੈਕਸ਼ਨ ਅਨਾਊਂਸ ਹੋ ਗਿਆ ਕਲੱਬ ਦੇ ਜੀ, ਤੁਹਾਨੂੰ ਪਤਾ ਜੀ। ਠੀਕ ਹੈ ਨਾ ਸਰ, ਹੁਣ ਕੁੱਲ ਮਿਲਾ ਕੇ ਗੱਲ ਇਹ ਕਰੀਏ ਕਿ ਜੇ ਤੁਹਾਨੂੰ ਲੋਕਾਂ ਨੂੰ ਮੌਕਾ ਮਿਲਦਾ ਤੇ ਤੁਸੀਂ ਤੁਹਾਡੀ ਟੀਮ ਕੀ ਕੰਮ ਕਰੇਗੀ, ਕੀ ਜਿਵੇਂ ਅੱਜ ਤੱਕ ਤੁਸੀਂ ਖੁਦ ਹੀ ਕਿਹਾ ਕਿ ਇਹਦੀ ਇੱਕ ਪਰਸੈਪਸ਼ਨ ਲੋਕਾਂ 'ਚ ਬਣੀ ਹੋਈ ਹੈ, ਮੈਂਬਰਸ 'ਚ ਬਣੀ ਹੋਈ ਹੈ ਕਿ ਇਹ ਇੱਕ ਕਾਰਡਸ ਖੇਲਣ ਲਈ ਜਾਂ ਸ਼ਰਾਬ ਪੀਣ ਲਈ ਕਲੱਬ ਹੈਗਾ, ਅਤੇ ਤੁਸੀਂ ਇਹਦੀ ਪਰਸੈਪਸ਼ਨ ਨੂੰ ਕਿੱਦਾਂ ਚੇਂਜ ਕਰ ਪਾਓਗੇ ਜਾਂ ਕੀ ਨਵੀਆਂ ਚੇਂਜਸ ਲਿਆਓਗੇ ਜਿਹੜਾ ਕਲੱਬ ਮੈਂਬਰਸ ਤੁਹਾਨੂੰ ਜਿਹੜਾ ਹੈਗਾ ਮੌਕਾ ਦੇਣ? ਸੰਦੀਪ ਜੀ, ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਕਲੱਬ ਦਾ ਮਤਲਬ ਹੁੰਦਾ ਫੈਮਿਲੀ ਕਲੱਬ ਜੀ, ਕਿ ਅਸੀਂ ਕਰਾਂਗੇ ਕਿ ਫੈਮਿਲੀ, ਲੋਕ ਫੈਮਿਲੀ ਲੈ ਕੇ ਆਗਨ, ਦੇ ਸ਼ੁੱਡ ਫੀਲ ਪ੍ਰਾਊਡ ਆਫ ਇਟ ਕਿ ਅਸੀਂ ਅੱਛੇ ਕਲੱਬ 'ਚ ਆਏ ਹਾਂ, ਤੁਸੀਂ ਕਿਸੇ ਗੈਸਟ ਨੂੰ ਲੈ ਕੇ ਆਉਂਦੇ ਹੋ, ਤੁਹਾਨੂੰ ਪ੍ਰਾਊਡ ਹੋਣਾ ਚਾਹੀਦਾ। ਅਸੀਂ ਐਸਾ ਕਲੱਬ ਬਣਾਉਣਾ ਚਾਹੁੰਦੇ ਹਾਂ ਕਿ ਫੈਮਿਲੀ, ਲੇਡੀਜ਼, ਬੱਚੇ ਆਉਣ, ਅਗਲੀ ਜਨਰੇਸ਼ਨ ਜਿਹੜੀ ਵੀ ਆਉਂਦੀ ਹੈ ਉਹਨੂੰ ਅੱਛਾ ਲੱਗੇ ਕਲੱਬ ਵਿੱਚ ਆ ਕੇ। ਠੀਕ ਹੈ, ਅਸੀਂ ਸਭ ਨੂੰ ਨਾਲ ਲੈ ਕੇ ਚੱਲਾਂਗੇ, ਜਿਹੜਾ ਪੇਰੈਂਟ ਗਰੁੱਪ ਵੀ ਹੈ ਉਹ ਵੀ ਸਾਡੇ ਨਾਲ ਹੀ ਹੈ, ਸਾਡੀ ਫੈਮਿਲੀ ਹੈ, ਕੋਈ ਸਾਡੇ ਤੋਂ ਅਲੱਗ ਨਹੀਂ ਹੈ, ਅਸੀਂ ਸਾਰੇ ਮਿਲ ਕੇ ਡਿਵੈਲਪਮੈਂਟ ਕਰਨਾ ਚਾਹੁੰਦੇ ਹਾਂ, ਸਾਡਾ ਕਿਸੇ ਕਲੱਬ ਦੀ ਡਿਵੈਲਪਮੈਂਟ ਚਾਹੁੰਦੇ ਹੋ? ਅਸੀਂ ਕਲੱਬ ਡਿਵੈਲਪਮੈਂਟ ਚਾਹੁੰਦੇ ਹਾਂ ਜੀ, ਬਿਲਕੁਲ, ਅਸੀਂ ਕਲੱਬ ਡਿਵੈਲਪਮੈਂਟ ਚਾਹੁੰਦੇ ਹਾਂ। ਕਲੱਬ ਦੀ ਡਿਵੈਲਪਮੈਂਟ ਠੀਕ ਨਹੀਂ ਹੈਗੀ ਹੈ, ਔਰ ਜਿਹੜੇ ਬਹੁਤ ਸਾਰੇ ਜਿਹੜੇ ਨਵੇਂ ਕਲੱਬਸ ਹੈਗੇ ਜਿੱਦਾਂ ਤੁਸੀਂ ਕਹਿ ਰਹੇ ਹੋ, ਉਹ ਤੁਹਾਡੇ ਤੋਂ ਬਹੁਤ ਅੱਗੇ ਲੰਘ ਚੁੱਕੇ ਹਾਂ ਜੀ। ਨਹੀਂ ਜੀ, ਪਤਾ ਕੀ ਹੈ, ਦੇਖੋ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਜਿਹੜੀਆਂ ਕਲੱਬ ਦੇ ਵਿੱਚ ਲੋਕਾਂ ਦੀ ਕਰੇਜ਼ ਹੈ ਨਾ, ਉਹ ਖਤਮ ਹੋ ਰਹੀ ਹੈ ਜੀ, ਦੂਜੇ ਕਲੱਬ ਦੀ ਵੱਧ ਰਹੀ ਹੈ ਜੀ, ਅਸੀਂ ਉਸ ਚੀਜ਼ ਨੂੰ ਚੇਂਜ ਕਰਨਾ ਚਾਹੁੰਦੇ ਹਾਂ, ਔਰ ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ।
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਕਲੱਬ ਨੂੰ ਡਿਵੈਲਪ ਕਰ ਸਕੀਏ। ਓਕੇ ਜੀ, ਤਾਂ ਕਿ ਮੈਂਬਰਸ ਨੂੰ ਲੱਗੇ ਕਿ ਅਸੀਂ ਠੀਕ ਟੀਮ ਨੂੰ ਚੂਜ਼ ਕੀਤਾ। ਇੱਕ ਬ੍ਰਿਜਮੋਹਨ ਜੀ, ਤੁਸੀਂ ਐਜ਼ ਏ ਪ੍ਰੈਜ਼ੀਡੈਂਟ ਲਈ ਖੜ੍ਹੇ ਹੋ, ਕੰਟੈਸਟ ਕਰ ਰਹੇ ਹੋ, ਅਤੇ ਇੱਕ ਬੜਾ ਗੱਲ ਸੁਣਨ ਨੂੰ ਮਿਲ ਰਹੀ ਹੈ ਮੈਂਬਰਸ ਦੇ ਵਿੱਚ ਕਿ ਤੁਹਾਡੇ ਸ਼ਾਇਦ ਆਪਣੇ ਬ੍ਰਦਰ ਹੀ ਇੱਥੇ ਕਾਫੀ ਸਾਲਾਂ ਤੋਂ ਮੈਸ ਸੈਕਟਰੀ ਹੈਗੇ, ਤੋ ਸੋ ਹੁਣ ਤੁਸੀਂ ਉਹਨਾਂ ਨੂੰ ਹੀ ਚੈਲੇਂਜ ਕਰ ਰਹੇ ਹੋ, ਤੁਸੀਂ ਆਪਣੇ ਘਰ 'ਚ ਹੀ ਸੈਟਿਸਫਾਈਡ ਨਹੀਂ ਹੋ? ਗੱਲ ਹੈ ਜੀ, ਸਾਨੂੰ ਚੈਲੇਂਜ ਕਰਨ ਦਾ ਮੌਕਾ ਇਸ ਕਰਕੇ ਮਿਲਿਆ ਕਿਉਂਕਿ ਉਹ ਬੰਦਿਆਂ ਨੂੰ ਜਿਹੜੇ ਹੈ ਪ੍ਰੋਪਰ ਕੰਮ ਕਰਨ ਦਿੱਤਾ ਹੀ ਨਹੀਂ ਸੀ ਜਾ ਰਿਹਾ। ਅੱਛਾ, ਇੱਥੇ ਸਿਰਫ ਇੱਕ ਵਨ ਮੈਨ ਸ਼ੋਅ ਸੀਗਾ, ਸਿਰਫ ਮੇਰੇ ਬ੍ਰਦਰ ਹੀ ਨਹੀਂ, ਜਿਹੜੇ ਬਾਕੀ ਦੇ ਵੀ ਹੋਰ ਐਗਜ਼ੀਕਿਊਟਿਵ ਮੈਂਬਰ ਸੀਗੇ, ਕੋਈ ਵੀ ਬੰਦਾ ਇੰਡੀਪੈਂਡੈਂਟਲੀ ਕੋਈ ਕੰਮ ਕਰ ਹੀ ਨਹੀਂ ਸੀ ਰਿਹਾ, ਇੱਕੋ ਬੰਦਾ ਸਾਰਾ ਕੰਮ ਕਰ ਰਿਹਾ ਸੀਗਾ, ਅਤੇ ਉਸ ਨਾਲ ਹਰ ਬੰਦਾ ਜਿਹੜਾ ਹੈ ਉਹ ਇਨਸਲਟਿਡ ਫੀਲ ਕਰਦਾ ਹੈਗਾ। ਓਕੇ, ਮੇਰੇ ਖਾਲੀ ਬ੍ਰਦਰ ਨਹੀਂ, ਮੇਰੇ ਬਾਕੀ ਵੀ ਸਾਰੇ ਦੋਸਤ ਹੀ ਹੈ, ਫੈਮਿਲੀ ਹੈਗੀ ਹੈ, ਦੇ ਆਲ ਫੀਲ ਦਾ ਸੇਮ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਾਈਨਲੀ ਜਿਹੜੇ ਮੈਂਬਰਸ ਹੈਗੇ ਲੁਧਿਆਣਾ ਕਲੱਬ ਦੇ? ਇੱਦਾਂ ਤਾਂ ਨਹੀਂ ਹੁਣ ਜਿਵੇਂ ਤੁਸੀਂ ਕਿਹਾ ਕਿ 1200 'ਚੋਂ 700 ਮੈਂਬਰ ਹੀ ਸਿਰਫ ਐਕਟਿਵ ਹੈਗਾ, ਬਾਕੀ ਨੋਨ ਐਕਟਿਵ ਹੈ, ਕੱਲ੍ਹ ਨੂੰ ਇਲੈਕਸ਼ਨ 'ਚ ਖੁਦਾ ਨਾ ਖਾਸਾ ਦੇਖੋ ਪਲੱਸ ਮਾਈਨਸ ਹਾਰ ਜਿੱਤ ਕਿਸੇ ਨਾ ਕਿਸੇ ਦੀ ਤਾਂ ਹੁੰਦੀ ਹੈ, ਕੱਲ੍ਹ ਨੂੰ ਤੁਸੀਂ ਇਹ ਕਹੋ ਕਿ ਸਿਰਫ ਮੈਂਬਰ ਉਹਨਾਂ ਨੇ ਉਹੀ ਵਾਲੇ ਐਕਟਿਵ ਰੱਖ ਲਏ ਸੀ ਜਿਹੜੇ ਉਹਨਾਂ ਦੇ ਸੀ, ਦੂਸਰੇ ਕੱਢਤੇ ਸੀ ਅਤੇ ਮੈਂ ਤਾਂ ਹਾਰ ਗਿਆ, ਇੱਦਾਂ ਦੀ ਗੱਲ ਤਾਂ ਨਹੀਂ ਹੋਏਗੀ? ਦੇਖੋ ਜੀ, ਅਗਰ ਕੋਈ ਫੈਕਟ ਸਾਡੇ ਸਾਹਮਣੇ, ਹਾਲੇ ਮੇਰੇ ਪਾਸ ਕੋਈ ਫੈਕਟ ਨਹੀਂ ਹੈ, ਅਗਰ ਕੋਈ ਫੈਕਟ ਸਾਹਮਣੇ ਆਏਗਾ ਅਸੀਂ ਉਸਨੂੰ ਵੀ ਹਾਈਲਾਈਟ ਕਰਾਂਗੇ ਜ਼ਰੂਰ। ਅਸੀਂ ਉਸਨੂੰ ਕਿਉਂ ਹਾਈਡ ਕਰਾਂਗੇ ਵੀ ਜਦ ਅਸੀਂ ਚਾਹੁੰਦੇ ਹਾਂ ਵੀ 20 ਸਾਲ ਬਾਅਦ ਇਲੈਕਸ਼ਨ ਹੋਏ ਹੈ ਅਤੇ ਇਹ ਫੇਅਰ ਹੋਣੇ ਚਾਹੀਦੇ ਹੈ। ਬੇਸਿਕਲੀ ਇਹ ਪੁੱਛਣਾ ਚਾਹਾਂਗੇ ਜੇ ਤੁਹਾਨੂੰ ਮੌਕਾ ਮਿਲਦਾ ਤਾਂ ਤੁਸੀਂ ਕੀ ਕਰੋਗੇ? ਅਸੀਂ ਜੀ ਕਲੱਬ ਦੀ ਚਾਰੇ ਪਾਸਿਓਂ ਡਿਵੈਲਪਮੈਂਟ ਕਰਨ ਦੀ ਸੋਚਾਂਗੇ ਔਰ ਉਸਦੀ ਪ੍ਰੋਪਰ ਪਲੈਨਿੰਗ ਕਰਾਂਗੇ। ਸਾਡੀ ਜਿਹੜੀ ਟੀਮ ਹੈ ਉਹ ਪ੍ਰੋਫੈਸ਼ਨਲ ਟੀਮ ਹੈ, ਸਾਡੇ 'ਚ ਡਾਕਟਰਸ ਵੀ ਹੈ, ਚਾਰਟਰਡ ਅਕਾਊਂਟੈਂਟਸ ਵੀ ਹੈ, ਵਕੀਲ ਵੀ ਹੈ, ਸਾਰੇ ਪੜ੍ਹੇ ਲਿਖੇ ਬੰਦਿਆਂ ਦੀ ਟੀਮ ਹੈ। ਸਾਡੇ ਪਾਸ ਜੋ ਵੀ ਕੋਈ ਮੈਂਬਰਸ ਦੀਆਂ ਸੁਜੈਸ਼ਨਸ ਜਾਂ ਕੰਪਲੇਂਟਸ ਆਉਣਗੀਆਂ ਅਸੀਂ ਉਸ ਨੂੰ ਇੰਪਲੀਮੈਂਟ ਕਰਾਂਗੇ। ਅਤੇ ਸਰ, ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਇੰਨੇ ਸਾਲਾਂ ਤੋਂ ਇਲੈਕਸ਼ਨ ਹੋ ਰਹੇ ਸੀਗੇ ਔਰ ਤੁਸੀਂ ਕਹਿ ਰਹੇ ਹੋ ਇਲੈਕਸ਼ਨ ਨਹੀਂ ਹੋ ਰਹੇ ਸੀਗੇ, ਇਹਦੇ 'ਤੇ ਕੀ ਮਸਲਾ? ਗੱਲ ਹੈ ਜੀ, ਅਸੀਂ ਤਾਂ 3-4 ਸਾਲ ਤੋਂ ਜ਼ੋਰ ਪਾ ਰਹੇ ਹਾਂ ਵੀ ਇਲੈਕਸ਼ਨ ਕਰਵਾਓ, ਪਰ ਇਹਨਾਂ ਨੇ ਕੋਈ ਇਲੈਕਸ਼ਨ ਕਰਵਾਉਣ ਦੇ ਲਈ ਕੁਛ ਵੀ ਐਫਰਟਸ ਨਹੀਂ ਕੀਤੇ। ਇੱਥੇ ਮੈਂ ਥੋੜ੍ਹਾ ਤਕੱਲਫ ਕਰਾਂਗਾ, ਉਹਨਾਂ ਨੇ ਕਿਹਾ ਕਿ ਅਸੀਂ ਹਰ ਸਾਲ ਇਲੈਕਸ਼ਨ ਕਰਾਉਣ ਲਈ ਕਹਿੰਦੇ ਸੀਗੇ, ਲੋਕ ਇੱਜ਼ਤ ਦੇ ਕਰਕੇ ਸਾਨੂੰ ਆਉਂਦੇ ਨਹੀਂ ਸੀ ਇਲੈਕਸ਼ਨ, ਨਹੀਂ ਤਾਂ ਰੈਗੂਲਰ ਹੁੰਦੇ ਰਹੇ। ਨਹੀਂ ਜੀ, ਗਲਤ ਕਹਿ ਰਹੇ, ਅਗਰ ਇਹ ਚੀਜ਼ ਹੁੰਦੀ ਤਾਂ ਮੈਨੂੰ ਕੋਰਟ ਦੇ ਵਿੱਚੋਂ ਜਾ ਕੇ ਇਹ ਆਰਡਰ ਨਾਲ ਲੈ ਕੇ ਆਉਣੇ ਪੈਂਦੇ। ਓਕੇ, ਇਹ ਹੁਣ ਜਿਹੜਾ ਇਲੈਕਸ਼ਨ ਕਰਾ ਰਹੇ 3 ਸਾਲ ਦੀ ਕੋਰਟ ਦੀ ਜੱਦੋ ਜਹਿਦ ਤੋਂ ਬਾਅਦ ਇਹ ਕੋਰਟ ਦੀ ਪ੍ਰੈਸ਼ਰ ਦੇ ਨਾਲ ਕਰਾ ਰਹੇ ਹੈਗੇ ਆ, ਅਤੇ ਜੇ ਹੁਣ ਇਹ ਇਲੈਕਸ਼ਨ ਕਰਾ ਰਹੇ ਹੈਗੇ ਆ ਜਦ ਇਹਨਾਂ ਨੇ 20 ਸਾਲ ਦੇ ਵਿੱਚ 1250 ਤੋਂ 700 ਮੈਂਬਰ ਰਹਿ ਗਿਆ ਹੈਗਾ ਵੈ, ਅਤੇ ਇਹ ਖੁਦ ਹੀ ਦੱਸਣ ਵੀ ਲੈ ਵੀ ਇਹਨਾਂ ਨੇ ਕੀ ਇੰਪਰੂਵਮੈਂਟ ਕੀਤੀ ਹੈ, ਜਦਕਿ ਬਾਕੀ ਕਲੱਬਾਂ ਦੇ ਵਿੱਚ ਲੋਕ ਲਾਈਨ ਲੈਣ ਲਈ ਲੱਗੇ ਹੋਏ ਹੈ ਅਤੇ ਇੱਥੇ ਲੋਕ ਛੱਡ ਛੱਡ ਕੇ ਜਾ ਰਹੇ ਹੈਗੇ ਆ। ਇਹ ਜਿਹੜਾ ਵਨ ਮੈਨ ਸ਼ੋਅ ਹੈ, ਇਹ ਚੀਜ਼ ਜਿਹੜੀ ਹੈ ਇਹ ਸਿਸਟਮ ਖਤਮ ਹੋਣਾ ਚਾਹੀਦਾ। ਓਕੇ, ਅਤੇ ਫਾਈਨਲੀ ਫਿਰ ਤੁਸੀਂ ਹੁਣ ਇਹ ਵੀ ਕਹਿ ਰਹੇ ਹੈ ਕਿ 20 ਸਾਲ ਤੋਂ ਸਾਡੇ ਅੱਗੇ ਕੋਈ ਆਏ ਨਹੀਂ, ਸੋ ਅਸੀਂ ਯੂਨੈਮਸਲੀ ਬਣਦੇ ਰਹੇ, ਫਿਰ ਹੁਣ ਤੁਸੀਂ ਇਸ ਵਾਰੀ ਤੁਹਾਡੇ ਕਿਹੜੇ ਵਿਚਾਰ ਧਾਰਾ ਬਦਲ ਗਈ ਜਿਹੜੀ ਕਿ ਤੁਸੀਂ ਇਹਨਾਂ ਦੇ ਉਸ ਤੱਕ ਸਾਹਮਣੇ? ਦੇਖੋ ਜੀ, ਇਹ ਜਿਹੜਾ ਕਹਿ ਰਹੇ ਵੀ ਸਾਡੇ ਅੱਗੇ ਕੋਈ ਨਹੀਂ ਆਇਆ, ਇਹ ਮਤਲਬ ਇਹਨਾਂ ਨੂੰ ਅਗਰ ਕਿਸੇ ਨੇ ਸੌਫਟਲੀ ਕਿਹਾ ਵੀ, ਇਹਨਾਂ ਨੇ ਉਸ ਨੂੰ ਬਿਲਕੁਲ ਵੀ ਮੰਨਿਆ ਹੀ ਨਹੀਂ ਹੈ। ਅਤੇ ਡਾਕਟਰ ਸਾਹਿਬ ਉਹ ਕਹਿ ਰਹੇ ਕਿ 20 ਸਾਲਾਂ ਦੇ ਵਿੱਚ ਸਾਨੂੰ ਕਿਸੇ ਨੇ ਰਿਸਪੈਕਟਫੁਲੀ ਗ੍ਰੇਸਫੁਲੀ ਸਾਡੇ ਅੱਗੇ ਕੋਈ ਆਇਆ ਹੀ ਨਹੀਂ, ਸੋ ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ ਪਈ, ਸੋ ਤੁਸੀਂ ਇਹਨੂੰ ਕੀ ਕਹਿੰਦੇ? ਦੇਖੋ ਸੰਦੀਪ ਜੀ, ਇਸ ਤਰ੍ਹਾਂ ਬੜਾ ਅੱਛਾ ਕੁਐਸਚਨ ਪੁੱਛਿਆ, ਜੇ 20 ਸਾਲ ਬਾਅਦ ਅਸੀਂ ਆਏ ਹਾਂ, ਅਸੀਂ ਇਨੀਸ਼ੀਏਟਿਵ ਲਿੱਤਾ ਹੈ, ਮੈਨੂੰ ਤਾਂ ਲੱਗਦਾ ਹੈ ਕਿ ਇਹ ਸਾਡੇ ਪਰਿਵਾਰ ਦੇ ਵੱਡੇ ਮੈਂਬਰ ਹੈ, ਸਾਡੇ ਸੀਨੀਅਰ ਮੈਂਬਰ, ਇਹਨਾਂ ਦਾ ਵੈਸਾ ਮੌਕਾ ਦੇਣਾ ਚਾਹੀਦਾ, ਤੁਹਾਨੂੰ ਬੜੀ ਖੁਸ਼ੀ ਨਾਲ ਮੌਕਾ ਦੇਣ, ਅਸੀਂ ਇਹਨਾਂ ਨੂੰ ਨਾਲ ਲੈ ਕੇ ਹੀ ਕੰਮ ਕਰਨਾ ਚਾਹੁੰਦੇ ਹਾਂ, ਅਸੀਂ ਇਹਨਾਂ ਤੋਂ ਬਿਨਾਂ ਨਹੀਂ ਕੰਮ ਕਰਨਾ ਚਾਹੁੰਦੇ। ਅੱਜ ਕੁਛ ਵੀ ਹੋਵੇ, ਇਹ ਸਾਡੇ ਨਾਲ ਹੋਣਗੇ ਹਰ ਚੀਜ਼ ਦੇ ਵਿੱਚ, ਸਾਡਾ ਤਾਂ ਪਰਪਸ ਹੈ ਡਿਵੈਲਪਮੈਂਟ। ਜੇ ਅਸੀਂ 20 ਸਾਲ ਬਾਅਦ ਕੋਸ਼ਿਸ਼ ਕਰ ਰਹੇ ਹਾਂ, ਮੈਨੂੰ ਤਾਂ ਇਹ ਲੱਗਦਾ ਕਿ ਸਾਨੂੰ ਪਿਆਰ ਦੇ ਨਾਲ ਇਹ ਆਪੇ ਹੀ ਸਾਨੂੰ ਕਹਿ ਦਿੰਦੇ ਨਾ, ਔਰ ਕਹਿ ਦੇਣ, ਮੈਨੂੰ ਤਾਂ ਬੜਾ ਅੱਛਾ ਲੱਗੇਗਾ ਕਿ ਇਹ ਤੁਸੀਂ ਕੰਮ ਕਰੋ, ਕੋਈ ਗੱਲ ਨਹੀਂ, ਹੈਪੀ ਦੇ ਕੇ ਤੁਹਾਨੂੰ ਹੀ ਕਹਿ ਦਿੰਦੇ ਕਿ ਲਿਆਓ ਜੀ ਤੁਸੀਂ ਸਾਹਮਣੇ ਆਏ ਹੋ ਤਾਂ ਕਰੋ। ਬਿਲਕੁਲ, ਇਹ ਸਾਡੀ ਫੈਮਿਲੀ ਹੈਗੇ, ਸਾਡੇ ਤਾਂ ਇਲੈਕਸ਼ਨ ਦਾ ਟੈਂਪਰੇਚਰ ਜਿਹਦਾ ਹੁੰਦੀ ਹੈ, ਸਾਡੇ ਫੈਮਿਲੀ ਮੈਂਬਰ ਦੇ ਸਾਰੇ, ਅਤੇ ਫੈਮਿਲੀ ਵਿੱਚ ਥੋੜ੍ਹਾ ਹੁੰਦਾ ਕੋਈ ਕੰਪੀਟੀਸ਼ਨ, ਫੈਮਿਲੀ ਕੋਈ ਕੰਪੀਟੀਸ਼ਨ ਹੁੰਦਾ, ਫੈਮਿਲੀ ਵੀ ਤਾਂ ਰਿਲੇਸ਼ਨ ਹੁੰਦੇ ਆ, ਸਾਡੇ ਰਿਲੇਸ਼ਨ ਇਹਨਾਂ ਨੇ ਪਹਿਲੇ ਵੀ ਅੱਛੇ ਸੀ, ਹੁਣ ਵੀ ਅੱਛੇ, ਅੱਗੇ ਵੀ ਅੱਛੇ ਰਹਿਣਗੇ। ਬਸ ਕਲੱਬ ਦੀ ਡਿਵੈਲਪਮੈਂਟ ਲਈ ਸਾਨੂੰ ਮੌਕਾ ਦੇਣ ਅਤੇ ਸਾਨੂੰ ਬੜਾ ਅੱਛਾ ਲੱਗੇਗਾ ਜੀ। ਥੈਂਕ ਯੂ ਸਰ, ਥੈਂਕ ਯੂ ਜੀ, ਥੈਂਕ ਯੂ। ਅਤੇ ਦੋਸਤੋ, ਇਹ ਸੀਗੇ ਬ੍ਰਿਜਮੋਹਨ ਗੁਪਤਾ ਜੀ ਐਂਡ ਟੀਮ, ਡਾਕਟਰ ਵਧਵਾ ਜੀ, ਇਹਨਾਂ ਨੇ ਬੜੀ ਅੱਛੀ ਗੱਲ ਕੀਤੀ ਹੈ ਕਿ ਜੇ 20 ਸਾਲ ਉਹ ਕਹਿੰਦੇ ਆ ਕਿ ਸਾਨੂੰ ਇਲੈਕਸ਼ਨ ਲਈ ਕੋਈ ਅੱਗੇ ਨਹੀਂ ਆਇਆ, ਅਤੇ ਜੇ ਇਸ ਵਾਰੀ ਅਸੀਂ ਅੱਗੇ ਆ ਗਏ ਹਾਂ ਤਾਂ ਇਹਨਾਂ ਨੂੰ ਚਾਹੀਦਾ ਕਿ ਸਾਨੂੰ ਵੈਸੇ ਹੀ ਟਾਈਮ ਮੌਕਾ ਦੇ ਦਿੰਦੇ ਨਵੀਂ ਟੀਮ ਨੂੰ, ਅਤੇ ਅਸੀਂ ਵੀ ਉਹਨਾਂ ਦਾ ਆਸ਼ੀਰਵਾਦ ਲੈ ਕੇ ਕੰਮ ਕਰਦੇ, ਚੇਂਜ ਕਰਕੇ ਲਿਆ ਕੇ ਦਿੰਦੇ। ਸੋ ਕੁੱਲ ਮਿਲਾ ਕੇ ਚਲੋ ਉਹ ਬਾਅਦ ਦੀਆਂ ਗੱਲਾਂ, ਫਿਲਹਾਲ ਇਲੈਕਸ਼ਨ 13 ਤਰੀਕ ਨੂੰ ਹੈ, 13 ਫਰਵਰੀ
ਇੱਦਾਂ ਹੀ ਤੁਹਾਨੂੰ ਹੋਰ ਵੀ ਚੀਜ਼ਾਂ ਨਾਲ ਜਾਣੂ ਕਰਾਉਂਦੇ ਰਹਾਂਗੇ। ਦੇਖਦੇ ਰਹੋ, ਬਣੇ ਰਹੋ ਜਨ ਹਿਤੈਸ਼ੀ। ਧੰਨਵਾਦ।